सारिਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਹਾਂ। ਇਹ ਆਪਾਂ ਬੱਚਿਆਂ ਦੀ ਕੋਟੀ ਸਵੈਟਰ ਤੇ ਆਪਣੀ ਕੋਟੀ ਸਵੈਟਰ ਤੇ ਜੈਕਟ ਤੇ ਜਿਹੜਾ ਡਿਜ਼ਾਈਨ ਹੈ ਪਾ ਸਕਦੇ ਹਾਂ। ਇਹ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਹੈ। 6 ਫੰਦਿਆਂ ਦਾ ਇਹ ਡਿਜ਼ਾਈਨ ਹੈ। ਜਦੋਂ ਵੀ ਆਪਾਂ ਸਿਲਾਈ ਤੇ ਫੰਦੇ ਪਾਵਾਂਗੇ 6 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾ ਕੇ 2 ਫੰਦੇ ਵੱਧ ਪਾਵਾਂਗੇ। 4 ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਹੁਣ ਮੈਂ ਤੁਹਾਨੂੰ ਜਿਵੇਂ ਸ਼ੁਰੂ ਕੀਤਾ ਉਵੇਂ ਤੁਹਾਨੂੰ ਮੈਂ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ ਦੱਸਦੀ ਹਾਂ। ਪਹਿਲੀਆਂ 2 ਸਿਲਾਈਆਂ ਆਪਾਂ ਇੱਕ ਸਿੱਧੀ ਇੱਕ ਉਲਟੀ ਬਣਾਵਾਂਗੇ। ਆ ਪੂਰੀ ਮੈਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਸਿੱਧੀ ਸਿਲਾਈ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਦੂਸਰੀ ਸਿਲਾਈ ਤੇ ਆ ਗਏ। ਇਹ ਆਪਣੀ ਉਲਟੀ ਸਿਲਾਈ ਬਣੂਗੀ। ਇਹ ਵੀ ਇਸ ਤਰੀਕੇ ਆਪਾਂ ਇਹਨੂੰ ਕੰਪਲੀਟ ਕਰਾਂਗੇ। ਹੁਣ ਡਿਜ਼ਾਈਨ ਦੀ ਆਪਾਂ ਤੀਸਰੀ ਸਿਲਾਈ ਤੇ ਆ ਗਏ। ਪਹਿਲਾ ਫੰਦਾ ਆਪਣਾ ਸਿੱਧਾ ਹੀ ਬਣੂਗਾ, ਜਿਹੜਾ ਸਾਰੇ ਡਿਜ਼ਾਈਨ 'ਚ ਆਪਾਂ ਸਿੱਧਾ ਬਣਾਵਾਂਗੇ। ਹੁਣ ਧਾਗਾ ਆਪਣੇ ਅੱਲੇ ਕਰਕੇ ਇੱਕ ਫੰਦਾ ਸਿੱਧਾ, ਇੱਥੇ ਆਪਾਂ ਜਾਲੀ ਪਾ ਲਈ, ਨਾਲ ਆ ਫੰਦਾ ਸਿੱਧਾ ਆ ਗਿਆ। ਅੱਗੇ 3 ਫੰਦਿਆਂ ਦਾ ਇੱਕ ਫੰਦਾ, ਧਾਗਾ ਪਿੱਛੇ ਕਰਕੇ ਇੱਕ ਫੰਦਾ ਸਿੱਧਾ। ਹੁਣ ਇੱਥੇ ਆਪਣੀ ਫੇਰ ਜਾਲੀ ਪਾਊਗੀ। ਆ ਵੇਖੋ, एक 2 3 4 5 6 यही 6 फंदियां नूं आपां बार बार जिहड़ा रिपीट करांगे। जाली पा के एक फंदा सीधा, 3 फंदियां दा एक फंदा, फिर एक फंदा सीधा, अगे धागा करके जाली पाई। ये 6 फंदे आपां रिपीट करने आ। जाली पा के एक फंदा सीधा, 3 फंदियां दा एक फंदा, फिर एक फंदा सीधा, फिर अगे धागा करके एक फंदा सीधा। पूरी सिलाई जी मैं इस तरीके कंप्लीट करूँगी। लास्ट का फंदा अपना सीधा। हुण आप डिज़ाइन की चौथी सिलाई ते आ गए। चौथी सिलाई आप उल्टी बना के प्लेन तैयार करांगे इस तरीके। सारे फंदे आप इस तरीके बनांगे। जिहड़ी आप जाली पाई है देखो, इनू भी आप इंज ही बनावांगे। देखो, यही 4 सिलाइयों आप बार बार रिपीट करते जाना तो एक शानदार डिज़ाइन तैयार करते जाना। जे मेरा चैनल सबसक्राइब नहीं किया जरूर करियो, ताकि इस तरह नवे नवे डिज़ाइन तुहानूं सिखाउंदी रहां।